वाहेगुरु जी का खालसा, वाहेगुरु जी की फतेह। पतत पावन भगत वत्सल कृपा निदान, अनाथ नाथ कलजुग के बोहित, शब्दा अवतार धन धन, सतगुरु श्री गुरु ग्रंथ साहिब महाराज जी की परम पवित्र सत संगत हजूरी दे अंदर, धन धन श्री गुरु तेग बहादुर साहिब महाराज के पावन पवित्र स्थान गुरद्वारा श्री भोरा साहिब जी पातशाही नौमी विखे, अमृत वेले दे समय तो सजे हुए दीवाना च हाजरियां भर दर्शन दिदारे यात्रा करके लाहा प्राप्त कर रहे गुरु प्यारी खालसा साध संगत जी, आओ सतगुरु साहिब जी की बख्शिश हो रही है। अमृतमयी गुरबाणी दे कीर्तन आप जी ने सरवण किए हैं। सतगुरां दी पवित्र गुरबाणी सब ते उत्तम हर की कथा, हरि परमेश्वर की महिमा जो करनी सब तो उत्तम है। कथा रूप दे विच लड़ीवार सतगुरु साहब के उपदेश के रूप दे विच सरवण करन हेते एकाग्रता बख्शीए। चरण कमलां दा तरो ध्यान, रसना करो पवित्र आखो सतनाम श्री वाहे साहेब जी, सतनाम श्री वाहे गुरु साहेब जी। पढ़ो सतनाम वाहेगुरु साहेब जी। अश्वन धन धन श्री गुरु ग्रंथ साहिब महाराज के परम पवित्र अंग 134 दे अखीर तो बिल्कुल अज का पावन पवित्र लड़ीवार उपदेश प्रारंभ होता है। 135 अंग के उत्ते संपूर्ण शब्द सुभाए मान है। चल रही लड़ीवार कथा के अंदर 12 माह की विचार आप सरवण कर रहे हैं, जिस दे विच असू महीने द्वारा अज का पावन पवित्र उपदेश सतगुरु साहिब जी बख्शिश कर रहे हैं। छे रुत्तां दे विचों ये जो चौथी रुत्त है, जिवें पहली बसंत रुत्त आ चुकी है, चेत विसाख गर्मी की रुत्त, जेठ हाड़ वर्खा की रुत्त, सौण भादो, असू ते कत्ते का महीना जो है सरद रुत्त के महीने हैं। धन गुरु अर्जन देव महाराज साहब जी बख्शिश कर रहे ने इस पावन महीने द्वारा, इस वाहगुरु नाल मिलन दा प्रेम होवे तां वाहगुरु मिलता है, ते संत जन जिहड़े हन उह मिलन दे विच सहाई हन। ऐसा महाराज जी ने उपदेश बख्शिया है। असुन असू महीने द्वारा साहब कहिंदे वी प्रेम उह माहड़ा, वह माहड़ा नाम हुंदा उछाले का, वह माहड़ा नाम है उत्साह का। साहब जी कहिंदे भी जिन्हां जग्यासू गुरमुखां दे अंदर असू महीने दे विच प्रेम का उत्साह जागया है, प्रेम दे नाल उछाला अंदर आया है, उछाला कदा आया है भी वाहेगुरु की सेवा करिए, परमेश्वर अकाल पुरख वाहेगुरु दियां खुशियां प्राप्त करिए, उदा नाम जपीए, उन्हों प्राप्त होइए। सो इस तरह जिन्हां जग्यासुआं दे अंदर असू दे महीने द्वारा, जां असू दा महीना की है मनुखा जन्म, मनुखा जन्म दे अंदर जिन्हां दे अंदर वाहेगुरु परमेश्वर दे प्रेम दा उत्साह लगा होया है, पिछोड़े दी हालत दे विच हम पर प्रेम लगा है महाराज ना मिलन दा, जिस करके वह जग्यासू जिहड़े ने
ਉਹ ਕਹਿੰਦੇ ਰਹਿੰਦੇ ਨੇ ਵੀ ਸਾਨੂੰ ਵਾਹਿਗੁਰੂ ਦਾ ਪਿਆਰ ਲੱਗਾ ਹੈ, ਪਰ ਕਿਉਂ ਕਰ ਕਿਵੇਂ ਕਰਕੇ ਜਾ ਕੇ ਹਰੀ ਪਰਮੇਸ਼ਰ ਨੂੰ ਮਿਲੀਏ, ਕਿਉਂ ਮਿਲੀਏ ਹਰ ਜਾਏ, ਕਿਵੇਂ ਹਰੀ ਨੂੰ ਜਾ ਕੇ ਮੈਂ ਮਿਲਾਂ, ਮੇਰਾ ਵਾਹਿਗੁਰੂ ਨਾਲ ਮਿਲਾਪ ਕਿਵੇਂ ਹੋਵੇ, ਕਿਉਂਕਿ ਕਈ ਜਨਮਾਂ ਦਾ ਵਿਛੋੜਾ ਪਿਆ ਹੈ, ਕਈ ਜਨਮ ਵਾਹਿਗੁਰੂ ਤੋਂ ਵਿਛੜਿਆਂ ਲੰਘ ਗਏ ਹਨ। ਹੁਣ ਮਨ ਦੇ ਵਿੱਚ ਇਹ ਉਤਸ਼ਾਹ ਉਮਾਹ ਪ੍ਰੇਮ ਹੈ ਵੀ ਹਰੀ ਨੂੰ ਕਿਵੇਂ ਜਾ ਕੇ ਮਿਲਿਆ ਜਾਵੇ, ਕਿਉਂਕਿ ਪਤਾ ਕੋਈ ਨਹੀਂ ਹੈ ਮੇਲ ਮਿਲਾਪ ਦਾ। ਇਹਦੇ ਵਿੱਚੋਂ ਹੀ ਫਿਰ ਇੱਕ ਹੋਰ ਸਵਾਲ ਦਾ ਉੱਤਰ ਹੈ ਵੀ ਕਿਉਂ ਮਿਲੀਏ ਹਰ ਜਾਏ, ਵੀ ਹਰੀ ਨੂੰ ਕਿਹੜੀ ਜਗ੍ਹਾ ਜਾ ਕੇ ਮਿਲੀਏ, ਤਾਂ ਉੱਤਰ ਹੈ ਹਰ ਜਾਏ। ਕਹਿੰਦੇ ਹਰੀ ਵਾਹਿਗੁਰੂ ਹਰ ਜਗ੍ਹਾ ਹੀ ਹੈ, ਜਾ ਕੇ ਮਿਲਣਾ ਕਿੱਥੇ ਹੈ, ਉਹ ਤਾਂ ਹਰ ਜਗ੍ਹਾ ਹੀ ਹੈ, ਉਹ ਪ੍ਰਗਟ ਹੀ ਹੋਣਾ ਹੈ ਉੱਥੋਂ। ਤੇ ਪ੍ਰਗਟ ਕਿਵੇਂ ਹੋਣਾ ਹੈ ਉਹ ਅੱਗੇ ਦੱਸਦੇ ਹਨ। ਮਨ ਤਨ ਪਿਆਸ ਦਰਸ਼ਨ ਕਣੀ। ਹਾਂ, ਜਗਿਆਸੂ ਜਿਹੜਾ ਹੈ ਉਹ ਕਹਿੰਦਾ ਹੈ ਮਹਾਰਾਜ ਮੇਰੇ ਮਨ ਵਿੱਚ ਵੀ ਮੇਰੇ ਤਨ ਦੇ ਵਿੱਚ ਵੀ ਵਾਹਿਗੁਰੂ ਦੇ ਦਰਸ਼ਨ ਕਰਨ ਦੀ ਕਹਿੰਦੇ ਵੀ ਬਹੁਤ ਹੀ ਚਾਹਨਾ ਲੱਗੀ ਹੋਈ ਹੈ। ਮਨ ਵੀ ਲੋਚਦਾ ਹੈ ਵੀ ਪਰਮੇਸ਼ਰ ਦਾ ਮਿਲਾਪ ਹੋਵੇ। ਮਨ ਤਨ ਪਿਆਸ ਦਰਸ਼ਨ ਘਣੀ, ਘਣੀ ਨਾਮ ਹੈ ਬਹੁਤੇ ਦਾ, ਪਿਆਸ ਜਿਵੇਂ ਤੇਹ ਨੂੰ ਕਹਿੰਦੇ ਹਾਂ ਨਾ, ਤੇਹ ਪਾਣੀ ਦੀ ਪਿਆਸ, ਇੱਥੇ ਦਰਸ਼ਨਾਂ ਵਾਸਤੇ ਮਹਾਰਾਜ ਨੇ ਪਿਆਸ ਸ਼ਬਦ ਵਰਤਿਆ। ਜਗਿਆਸੂਆਂ ਦੇ ਮਨ ਵਿੱਚ ਵੀ ਤਨ ਦੇ ਵਿੱਚ ਵੀ ਵਾਹਿਗੁਰੂ ਦੇ ਦਰਸ਼ਨ ਕਰਨ ਦੀ ਘਣੀ ਪਿਆਸ ਲੱਗ ਰਹੀ ਹੈ। ਇੱਥੇ ਪਿਆਸ ਦਾ ਭਾਵ ਵੀ ਵਾਹਿਗੁਰੂ ਦੇ ਦਰਸ਼ਨ ਕਰਨ ਦੀ ਚਾਹ ਲੱਗ ਰਹੀ ਹੈ। ਜਿਵੇਂ ਪਿਆਸਾ ਹੋਵੇ ਜਿਹਨੂੰ ਪਾਣੀ ਦੀ ਤੇਹ ਲੱਗੀ ਹੋਵੇ, ਉਹ ਹੋਰ ਕਿਸੇ ਪਦਾਰਥ ਨਾਲ ਖੁਸ਼ ਨਹੀਂ ਹੁੰਦਾ, ਇਵੇਂ ਦਰਸ਼ਨਾਂ ਦੀ ਪਿਆਸ ਹੈ। ਦਰਸ਼ਨਾਂ ਤੋਂ ਬਿਨਾਂ ਹੋਰ ਕਿਸੇ ਕਾਰਨ ਵੀ ਸੰਤੁਸ਼ਟੀ ਨਹੀਂ ਮਿਲਦੀ ਉਹਨਾਂ ਨੂੰ। ਸਾਧ ਸੰਗਤ ਜੀ, ਕੋਈ ਵੀ ਚੀਜ਼ ਹੈ ਉਹਦੀ ਲੋੜ ਹੋਵੇ ਜਦੋਂ, ਤਾਂ ਫਿਰ ਪ੍ਰਾਪਤੀ ਵੀ ਹੋ ਜਾਂਦੀ ਹੈ। ਜਿਵੇਂ ਜਦੋਂ ਸਰੀਰ ਸਾਡਾ ਥਕਾਵਟ ਨੂੰ ਪ੍ਰਾਪਤ ਹੋਵੇ, ਉਦੋਂ ਲੋੜ ਹੁੰਦੀ ਹੈ ਇਹਨੂੰ ਵੀ ਰਾਤ ਨੀਂਦ ਲੈ ਕੇ ਕੁਝ ਸਮਾਂ ਵਿਸ਼ਰਾਮ ਕਰੇ, ਉਦੋਂ ਫਿਰ ਨੀਂਦ ਲੈਂਦਾ ਹੈ। ਜਦੋਂ ਭੁੱਖ ਲੱਗੇ ਤਾਂ ਭੁੱਖ ਆਪਣੇ ਆਪ ਹੀ ਰੋਟੀ ਦੇ ਮਿਲਾਪ ਦਾ ਕਾਰਨ ਬਣਦੀ ਹੈ, ਭੁੱਖ ਆਪ ਹੀ ਪ੍ਰਸ਼ਾਦਾ ਕੋਈ ਭੋਜਨ ਮਿਲਾਉਂਦੀ ਹੈ, ਪਿਆਸ ਪਾਣੀ ਦੇ ਮਿਲਾਪ ਦਾ ਕਾਰਨ ਬਣਦੀ ਹੈ। ਇਵੇਂ ਵਾਹਿਗੁਰੂ ਦੇ ਦਰਸ਼ਨਾਂ ਦੀ ਚਾਹ ਵਾਹਿਗੁਰੂ ਦੇ ਦਰਸ਼ਨਾਂ ਦੇ ਮਿਲਾਪ ਦਾ ਕਾਰਨ ਬਣਦੀ ਹੈ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਵੀ ਜਗਿਆਸੂ ਦੇ ਮਨ ਤਨ ਦੇ ਵਿੱਚ ਇੱਕ ਰਸ ਬਹੁਤ ਹੀ ਵਾਹਿਗੁਰੂ ਦੇ ਦਰਸ਼ਨਾਂ ਦੀ ਚਾਹ ਲੱਗ ਰਹੀ ਹੈ ਵੀ ਵਾਹਿਗੁਰੂ ਦੇ ਦਰਸ਼ਨ ਕਿਵੇਂ ਪ੍ਰਾਪਤ ਹੋਣ। ਬੇਨਤੀ ਹੀ ਕਰਦੇ ਨੇ, ਮਾਏ ਦਾ ਅਰਥ ਨਵੀਨ ਗਿਆਨੀ ਕਰਦੇ ਨੇ, ਮਾਂ ਪੁਰਾਤਨ ਅਰਥ ਹੈ ਮਾਏ ਤੋਂ ਭਾਵ, ਹੇ ਭਾਈ ਹੇ ਸੰਤ ਜਨੋ, ਕੋਈ ਆਣ ਲਿਆ ਕਰਕੇ ਮੈਨੂੰ ਵਾਹਿਗੁਰੂ ਪਰਮੇਸ਼ਰ ਦੇ ਤਾਈਂ ਮਿਲਾ ਦੇਵੇ, ਕੋਈ ਵਾਹਿਗੁਰੂ ਨੂੰ ਲਿਆ ਕੇ ਮੇਰੇ ਨਾਲ ਉਹਦਾ ਮੇਲ ਕਰਾਵੇ, ਮੈਨੂੰ ਦਰਸ਼ਨਾਂ ਦੀ ਬੜੀ ਚਾਹਨਾ ਹੈ, ਬੜੀ ਖਾਹਿਸ਼ ਹੈ ਵਾਹਿਗੁਰੂ ਦੇ ਦਰਸ਼ਨ ਹੋਣ। ਜਾਂ ਆਉਣ ਤੋਂ ਭਾਵ ਹੈ ਵੀ ਤੁਹਾਡੇ 'ਚੋਂ ਕੋਈ, ਹੇ ਸੰਤੋ ਜਿਹੜੇ ਕੋਈ ਸਵਾਸ ਸਵਾਸ ਨਾਮ ਜਪਣ ਵਾਲੇ, ਹੇ ਗੁਰਮੁਖ ਪਿਆਰੇ ਹੋ, ਹੇ ਉੱਤਮ ਜਗਿਆਸੂ, ਕੋਈ ਤੁਹਾਡੇ 'ਚੋਂ ਹੀ ਆਵੇ ਜਿਹੜਾ ਆਪ ਮਿਲਿਆ ਹੋਇਆ ਏ, ਉਹ ਮੈਨੂੰ ਵੀ ਆ ਕਰਕੇ ਪਰਮੇਸ਼ਰ ਦੇ ਨਾਲ ਮਿਲਾ ਦੇਵੇ, ਮੇਰਾ ਵੀ ਵਾਹਿਗੁਰੂ ਨਾਲ ਪ੍ਰੇਮ ਪਾ ਦੇਵੇ। ਸੰਤ ਸਹਾਈ ਪ੍ਰੇਮ ਕੇ। ਫਿਰ ਅੱਗੋਂ ਉੱਤਰ ਮਿਲਦਾ ਹੈ ਵੀ ਜੇ ਤੈਨੂੰ ਵਾਕਿਆ ਹੀ ਜਗਿਆਸੂ ਨੂੰ ਮਨ ਵਿੱਚ ਚਾਹ ਹੈ ਵੀ ਮੈਂ ਵਾਹਿਗੁਰੂ ਨਾਲ ਮਿਲਾਂ, ਕਹਿੰਦੇ ਫਿਰ ਸੰਤਾਂ ਦੀ ਸੰਗਤ 'ਚ ਆ ਜਾ। ਕਿਉਂ? ਸੰਤ ਸਹਾਈ ਪ੍ਰੇਮ ਕੇ, ਜਿਹੜੇ ਸੰਤ ਨੇ ਉਹ ਵਾਹਿਗੁਰੂ ਦੇ ਨਾਲ ਪ੍ਰੇਮ ਲਾਉਣ ਦੇ ਵਿੱਚ ਸਹਾਈ ਨੇ, ਪ੍ਰੇਮ ਲਾ ਕਰਕੇ ਵਾਹਿਗੁਰੂ ਦੇ ਦਰਸ਼ਨ ਕਰਾ ਦਿੰਦੇ ਹਨ। ਨਾਮ ਜਪਣ ਵਾਲੇ ਜਿਨ੍ਹਾਂ ਦਾ ਜੀਵਨ ਹੀ ਗੁਰਬਾਣੀ ਹੋਵੇ, ਜਿਨ੍ਹਾਂ ਦੀ ਜ਼ਿੰਦਗੀ ਹੀ ਸਿਮਰਨ ਵਿੱਚ ਲੰਘ ਜਾਵੇ, ਉਹ ਸੰਤ ਨੇ। ਨਹੀਂ ਤਾਂ ਸੰਤਾਂ ਵਰਗਾ ਭੇਖ ਤਾਂ ਕਈ ਫਾਏ ਫਿਰਦੇ ਨੇ, ਕਿਉਂਕਿ ਬਾਜ਼ਾਰ ਵਿੱਚ ਕੋਈ ਵੀ ਜੋ ਅਸਲੀ ਵਸਤੂ ਵਿਕਦੀ ਹੈ ਨਾ, ਉਹਦੀ ਨਕਲ ਵੀ ਫਿਰ ਬਣੀ ਜਾਂਦੀ ਹੈ, ਪਰ ਨਕਲ ਉਸੇ ਦੀ ਬਣਦੀ ਹੈ ਜਿਹੜੀ ਅਸਲ ਹੋਵੇ। ਇਹ ਨਹੀਂ ਹੈ ਵੀ ਅਸਲ ਹੋਵੇ ਨਾ ਤਾਂ ਨਕਲ ਵਿਕੂਗੀ, ਕਦੀ ਵੀ ਨਕਲ ਉਹ ਨਹੀਂ ਵਿਕ ਸਕਦੀ ਜਿਹਦੀ ਅਸਲ ਨਾ ਹੋਵੇ।
जिहड़ा कोई पदार्थ असली मिलता है उहदे वर्गा बनावटी भी बना के वेचदे ने, भावें उह गहने होण, गहने असली ने सोने दे बने, उहदे वर्गे बनावटी बना के भी वेचण वाले वेचदे हन। जिवें दुध हैगा है ताइयों लोग दुध वर्गा पदार्थ नकली बना के भी वेच लैंदे हन। खाण वालियां वस्तुआं जिहड़ियां असली हैगियां ने उहो जिहियां लोग नकली बना के वेची जांदे हन। कहण तो भाव यह है भी जिहड़ी असल होवे ना, मौजूद होवे असल, उही साध संगत जी नकल बन के विकदी है। सो इस करके संत हैगे ने रब दे प्यारे नाम जपण वाले हैगे, च तो कोई शक ही नहीं है, पर यह जरूर है भी जे असली संत हैगे ने नाम जपदे उन्हां दी वड़ियाई हुंदी है। वो नकली लोग वेखदे ने भी ये तां संतां नूं लोग बहुत पूजदे हन, वह भी संत बन के बह गए, उन्हां च संतपणे वाला काम कोई नहीं, पर संत बन गए। फिर जिहड़े लोग उन्हां को धोखा खांदे वह कह देंदे नहीं संत सुंत कहिंदे हुंदा कोई नहीं। महाराज साहब जी कहिंदे हैगे ने भाई जिहड़े संत हन परमेशर दे, संत सहाई प्रेम के, वाहिगुरू नाल प्रेम लाउण दे लई संत सहाई हुंदे हन, मददगार बनते ने। ताइयों तां कहिंदे संतां दी संगत जरूर करनी चाहीदी है। जे कह लवे कोई भी भाई संत तां कोई लभदा नहीं, फिर कहिंदे भी गुरु ग्रंथ साहिब तां हैगे ने ना, महाराज भी संत ही ने, खोजत खोजत सुनी इह सोए, साध संगत बिन तरिओ ना कोई, भी साध संगत तों बगैर नहीं कोई कहिंदे तरदा। ये खोजद्या खोजद्या कहिंदे भी ये असी जिहड़ी है ना ये खबर सुन लई है, ये सानू पता पक्का लग गया ये भी साध संगत तों बगैर नहीं कोई तर सकता, जिहड़ा भी तरूगा वो साध संगत करके ही तरदा है। सो धन गुरु अर्जन देव महाराज साहब सच्चे पातशाह कहिंदे भी संत जिहड़े हन वाहेगुरू नाल मिलण दे लई सहाई हुंदे ने। आओ तिन कै नागा पाए, ते जदों इस गल दा पता लगा भी मिलणा तां संतां ने ही है, फिर जग्यासू जिहड़ा है वह कहिंदा भी ठीक है मैं उहनां महापुरखां दे चरणी जा के लगदा, उहनां दी शरण पैना, जिहड़े आप मिले ने उहनां दा तरला लैंदा भी मैनूं भी तुसीं वाहेगुरू दे नाल मिल दिओ। सत संगत जी जिन्ना चिर प्रभु नहीं मिलता, वेण प्रभ प्रभु तों बगैर क्यों, कहिंदे कित्थों जा के सुख पाई है, सुख की प्राप्ति होवेगी, परमेश्वर तो बिना सुख प्राप्त नहीं होंदा। वाहेगुरू तो बगैर, परमेश्वर दे मिलाप तो, वाहेगुरू की शरण तो बिना सुख कदे नहीं है। तो दूसरी होर कहिंदे कोई सुख दे देण वाली जगह नहीं, सुख तो हर कोई बंदा लोचदा है भी मैनूं सुख मिले, पर सुख असली प्राप्त कित्थों होना है इस गल का किसी नूं ज्ञान नहीं है। लोग सुख समझते हैं विशे भोगण च, चंगे पदार्थ होण, घर च वस्तुआं होण, कहिंदे भी यही सुख है। लोग सुख लैण वास्ते सुख के हेत कहिंदे सुख दे वास्ते द्वार है द्वार स्वान ज्यों डोलत, दर दर ते जा के ठोकरां खांदे ने, कदी किसे अगे हाथ अड़दे, कदी किसे नूं कहिंदे मेरी मदद कर, कदी किसे नूं कहिंदे आ, ये सोच के भी सुख मिलूगा। महाराज कहिंदे सुख कै हेत बहुत दुख पावत, सेव करत जन जन की, द्वार है द्वार स्वान ज्यों डोलत, नह सुध राम भजन की। इस गल की खबर ही नहीं भी रब का भजन करके सुख मिलना है। तो सतगुरु महाराज साहब कहिंदे वो फिर मनुख सुख का यतन करके तो सगों दुखी हो जाता, क्योंकि पता नहीं है भी सुख कितों मिलना है। सुख जिहड़ा है वह नाम विच है, सुख परमेश्वर की शरण दे विच है, वाहेगुरू तो बगैर कोई दूजी जगह नहीं है जिथों सुख प्राप्त हो सके। नहीं चाख्या प्रेम रस, पंचम पातशाह कहिंदे जिन्हां ने वाहेगुरू दे प्रेम दे विच नाम जपदिया होया रस, नाम दा रस आनंद माणिया है,
नाम दा रस धारण कीता है प्रेम दे विच भिज के सिमरन करदे आ सहे त्रिपत रहे आगाए ओ पुरख त्रिपत हो गए ने इस संसार दे भोगां वल्लों भी चस्कियां दी ख्वाहिश नहीं रह गई इथों तीकर भी जिहड़े स्वर्ग लोक दे अगले पदार्थ उन्हां वल्लों भी कहिंदे भी अघाए रज गए हन त्रिपत ते अघाए शब्द जिहड़ा है ਉਹ ਮਹਾਰਾਜ ਨੇ ਇੱਕੇ ਤੁਕ ਵਿੱਚ ਦੋ ਸ਼ਬਦ ਵਰਤੇ ਨੇ ਜਿਨ੍ਹਾਂ ਦਾ ਭਾਵ ਰੱਜਣਾ ਹੀ ਹੈ ਤ੍ਰਿਪਤ ਦਾ ਅਰਥ ਵੀ ਰੱਜਣਾ ਹੀ ਹੈ ਅਤੇ ਅਘਾਏ ਦਾ ਅਰਥ ਵੀ ਰੱਜਣਾ ਹੀ ਹੈ ਪਰ ਇਹ ਦੋ ਕਿਉਂ ਮਹਾਰਾਜ ਨੇ ਵਰਤੇ ਇਹਦਾ ਭਾਵ ਇਹ ਹੈ ਵੀ ਇੱਕ ਤਾਂ ਜਿਵੇਂ ਆਪਾਂ ਕੋਈ ਪਦਾਰਥ ਛਕੀਏ ਅਤੇ ਛਕਦਿਆਂ ਹੋਇਆਂ ਕਹਿੰਦੇ ਵੀ ਕੋਈ ਜਦੋਂ ਢਿੱਡ ਭਰ ਜੇ ਅਤੇ ਵਰਤਾਵਾ ਆਖੇ ਵੀ ਹੋਰ ਛਕ ਲੈ ਅਤੇ ਅੱਗੋਂ ਛਕਣ ਵਾਲਾ ਕਹੇ ਵੀ ਸਵਾਦ ਤਾਂ ਬੜਾ ਸੀ ਪਦਾਰਥ ਦਿਲ 'ਤੇ ਕਰਦਾ ਵੀ ਹੋਰ ਖਾਵਾਂ ਪਰ ਕਹਿੰਦਾ ਵੀ ਢਿੱਡ ਭਰ ਗਿਆ ਹੈ ਇਹਦਾ ਮਤਲਬ ਉਹਦਾ ਢਿੱਡ ਤਾਂ ਭਰਿਆ ਹੈ ਪਰ ਉਹ ਤ੍ਰਿਪਤ ਨਹੀਂ ਹੋਇਆ ਇੱਥੇ ਭਾਵ ਇਹ ਹੈ ਵੀ ਤ੍ਰਿਪਤ ਹੋ ਜਾਣਾ ਅੰਦਰੋਂ ਸੰਤੁਸ਼ਟੀ ਆਉਣੀ ਜੇ ਕੋਈ ਆਖੇ ਵੀ ਛਕ ਲਓ ਹੋਰ ਕਹਿੰਦਾ ਨਾ ਮੈਂ ਤ੍ਰਿਪਤ ਤਾਂ ਮੇਰੀ ਕੋਈ ਹੁਣ ਖਾਹਿਸ਼ ਹੀ ਨਹੀਂ ਰਹਿ ਗਈ ਇਹਨੂੰ ਰੱਜਿਆ ਕਹਿੰਦੇ ਆ ਢਿੱਡ ਭਰਨਾ ਇਹ ਰੱਜਿਆ ਨਹੀਂ ਹੁੰਦਾ ਇਹ ਸਾਨੂੰ ਭੁਲੇਖਾ ਵੀ ਢਿੱਡ ਭਰੇ ਜੀ ਦਾ ਉਹ ਕਹਿ ਦੇਵੇ ਰੱਜ ਗਿਆ ਢਿੱਡ ਭਰਨਾ ਹੋਰ ਚੀਜ਼ ਹੈ ਅਤੇ ਰੱਜਣਾ ਹੋਰ ਚੀਜ਼ ਹੈ ਸਤਿਗੁਰੂ ਮਹਾਰਾਜ ਕਹਿੰਦੇ ਵੀ ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਜਪਿਆ ਪ੍ਰੇਮ ਵਿੱਚ ਉਹਦਾ ਰਸ ਮਾਣਿਆ ਉਹ ਸੰਸਾਰ ਦੇ ਭੋਗਾਂ ਵੱਲੋਂ ਤ੍ਰਿਪਤ ਹੋ ਗਏ ਸਵਰਗ ਦੇ ਭੋਗਾਂ ਵੱਲੋਂ ਵੀ ਰੱਜ ਗਏ ਜਾਂ ਉਹ ਆਤਮਕ ਤ੍ਰਿਪਤੀ ਪਾ ਕੇ ਐਨ ਪੂਰਨ ਤੌਰ 'ਤੇ ਰੱਜ ਚੁੱਕੇ ਨੇ ਸੰਤੁਸ਼ਟ ਹੋ ਗਏ ਹਨ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਭੁੱਖ ਹੀ ਨਹੀਂ ਰਹੀ ਉਹ ਰੱਜੇ ਹੋਇਆਂ ਦੀ ਅਵਸਥਾ ਇਹ ਹੈ ਵੀ ਦੁਨੀਆਂ ਦੇ ਜਿੰਨੇ ਵੀ ਭੋਗ ਪਦਾਰਥ ਨੇ ਸਭ ਦੁਨੀਆਂ ਦੇ ਭੋਗਾਂ ਪਦਾਰਥਾਂ ਤੋਂ ਲੈ ਕੇ ਸਵਰਗ ਲੋਕ ਬ੍ਰਹਮਪੁਰੀ ਤੀਕਰ ਦੇ ਜਿਹੜੇ ਭੋਗ ਪਦਾਰਥ ਹਨ ਉਹਨਾਂ ਨੂੰ ਕਾਂ ਦੀ ਵਿੱਠ ਦੇ ਨਾਲੋਂ ਵੱਧ ਕੁਝ ਵੀ ਨਹੀਂ ਸਮਝਦੇ ਸੋ ਕਾਂ ਦੀ ਵਿੱਠ ਦੀ ਨਿਆਈ ਜਾਣ ਕੇ ਸਭ ਭੋਗ ਪਦਾਰਥਾਂ ਦਾ ਚਸਕਾ ਤਿਆਗ ਕੇ ਉਹ ਸਦਾ ਲਈ ਰੱਜ ਗਏ ਹਨ ਆਪ ਤਿਆਗ ਬਿਨਤੀ ਕਰੇ ਫਿਰ ਉਹ ਗੁਰਮੁਖ ਕੈਸੇ ਨੇ ਵੀ ਹੰਕਾਰ ਨਹੀਂ ਕਰਦੇ ਰੱਜੇ ਹਨ ਪ੍ਰੇਮ ਦਾ ਰਸ ਵੀ ਮਾਣਦੇ ਨੇ ਪਰ ਫਿਰ ਵੀ ਹੰਕਾਰ ਨਹੀਂ ਕਰਦੇ ਆਪਾ ਭਾਵ ਤਿਆਗ ਕੇ ਹੰਕਾਰ ਛੱਡ ਕੇ ਨਿਮਾਣੇ ਬਣ ਕੇ ਬੇਨਤੀਆਂ ਕਰਦੇ ਰਹਿੰਦੇ ਹਨ ਅਰਦਾਸਾਂ ਹੀ ਕਰਦੇ ਰਹਿੰਦੇ ਹਨ ਵਾਹਿਗੁਰੂ ਦੇ ਅੱਗੇ ਲਿਹੋ ਪ੍ਰਭੂ ਲੜਨਾ ਉਹ ਅਰਦਾਸ ਇਹੀ ਕਰਦੇ ਨੇ ਹੇ ਪ੍ਰਭੂ ਪਾਤਸ਼ਾਹ ਸਾਨੂੰ ਆਪਣੇ ਲੜ ਕੀ ਆਪਣੀ ਸਰਨ ਵਿੱਚ ਲਾਈ ਰੱਖੋ ਮਹਾਰਾਜ ਆਪਣੇ ਨਾਮ ਦੇ ਪੱਲੇ ਦੇ ਨਾਲ ਲਾ ਲਵੋ ਉਹ ਗੁਰਮੁਖ ਮਿਲੇ ਹੋਏ ਨੇ ਜਿਵੇਂ ਬਾਬਾ ਬੁੱਢਾ ਸਾਹਿਬ ਸਨ ਸਾਧ ਸੰਗਤ ਬ੍ਰਹਮ ਗਿਆਨੀ ਸੀ ਬਾਬਾ ਬੁੱਢਾ ਜੀ 125 ਸਾਲ ਤੋਂ ਵੱਧ ਉਮਰ ਹੋਈ ਉਹਨਾਂ ਦੀ ਪਰ ਫਿਰ ਵੀ ਉਹ ਸਦਾ ਬੇਨਤੀਆਂ ਹੀ ਕਰਦੇ ਰਹੇ ਭਾਵਨਾ ਦੇ ਵਿੱਚ ਰਹੇ ਸਦਾ ਨਾਮ ਬਾਣੀ ਦਾ ਆਨੰਦ ਲੈਂਦੇ ਰਹੇ ਆਪ ਵੀ ਪਾਠ ਕਰਨਾ ਜੇ ਕੋਈ ਪਾਠ ਕਰ ਲਿਆ ਉਹਦੇ ਕੋਲ ਸੁਣ ਲੈਣਾ ਆਪ ਬ੍ਰਹਮ ਗਿਆਨੀ ਹੈ ਕੋਈ ਉਮਰ ਦੇ ਵਿੱਚ ਛੋਟਾ ਹੈ ਉਹ ਕਥਾ ਕਰ ਰਿਹਾ ਕੀਰਤਨ ਕਰ ਰਿਹਾ ਉਹਦੇ ਕੋਲ ਵੀ ਸੁਣ ਕੇ ਆਨੰਦ ਲੈਂਦੇ ਸਨ ਕਿਉਂਕਿ ਮਨ 'ਚ ਹੰਕਾਰ ਨਹੀਂ ਸੀ ਨਾ ਆਇਆ ਵੀ ਮੈਂ ਬ੍ਰਹਮ ਗਿਆਨੀ ਹਾਂ ਵੀ ਮੈਂ ਇਹਦੇ ਕੋਲ ਕਿਉਂ ਸੁਣਾ ਮੈਂ ਕਿਉਂ ਇਹਦੀ ਗੱਲ ਮੰਨਾਂ ਉਹਨਾਂ ਨੂੰ ਇਹ ਹੈ ਵੀ ਬਾਣੀ ਹੀ ਪੜ੍ਹ ਰਿਹਾ ਹੈ ਨਾ ਜੇ ਕੋਈ ਕੀਰਤਨ ਕਰ ਰਿਹਾ ਹੈ ਪੜ੍ਹ ਤਾਂ ਬਾਣੀ ਰਿਹਾ ਹੈ ਉਹ ਵੱਖਰੀ ਗੱਲ ਹੈ ਵੀ ਇਹਦੀ ਜ਼ਬਾਨ 'ਚ ਰਸ ਵੱਧ ਹੈ ਜਾਂ ਘੱਟ ਹੈ ਇਹਨੂੰ ਰਾਗ ਦਾ ਗਿਆਨ ਹੈਗਾ ਜਾਂ ਨਹੀਂ ਹੈਗਾ ਜੇ ਕੋਈ ਕਥਾ ਕਰ ਰਿਹਾ ਹੈ ਉਹ ਕਰ ਤਾਂ ਗੁਰੂ ਦੀ ਕਰ ਰਿਹਾ ਹੈ ਨਾ ਗੱਲ ਤਾਂ ਬਾਣੀ ਦੀ ਹੋ ਰਹੀ ਹੈ ਵੱਧ ਕਰ ਰਿਹਾ ਕੋਈ ਗਿਆਨਵਾਨ ਜ਼ਿਆਦਾ ਹੈ ਕੋਈ ਘੱਟ ਹੈ ਉਹ ਗੁਰਮੁਖ ਪਿਆਰੇ ਬਸ ਇਹ ਦ੍ਰਿਸ਼ਟੀ ਰੱਖਦੇ ਹੈ ਵੀ ਇਹ ਨਹੀਂ ਵੇਖਣਾ ਵੀ ਕੌਣ ਕੀ ਕਹਿ ਰਿਹਾ ਹੈ ਵੇਖਣਾ ਇਹ ਹੈ ਵੀ ਗੁਰਬਾਣੀ ਤਾਂ ਪੜ੍ਹੀ ਜਾ ਰਹੀ ਹੈ ਨਾ ਇਸ ਕਰਕੇ ਉਹ ਸਦਾ ਹੀ ਐਵੇਂ ਬੇਨਤੀਆਂ ਕਰਦੇ ਰਹਿੰਦੇ ਹਨ ਜਿਵੇਂ ਗੁਰੂ ਕਲਗੀਧਰ ਮਹਾਰਾਜ ਸਾਹਿਬ ਜਦੋਂ ਆਗਰੇ ਗਏ ਨਾ ਗਰੀਬ ਨਿਵਾਸ ਸਤਿਗੁਰੂ ਬਹਾਦਰ ਸ਼ਾਹ ਨੂੰ ਜਦੋਂ ਸਤਿਗੁਰਾਂ ਨੇ ਰਾਜ ਦਿੱਤਾ ਉੱਥੇ ਗੁਰਾਂ ਦੇ ਕੋਲ ਬਹਾਦਰ ਸ਼ਾਹ ਦਾ ਜਿਹੜਾ ਸਭ ਤੋਂ ਵੱਡਾ ਕਾਜੀ ਸੀ ਉਹਨੇ ਸਵਾਲ ਕੀਤਾ ਵੀ ਖੁਦਾ ਦੀ ਪ੍ਰਾਪਤੀ ਕਿਉਂ ਭਾਵ ਕਿ ਮਹਾਰਾਜ ਖੁਦਾ ਕਿਵੇਂ ਮਿਲੇ ਕਿਵੇਂ ਪ੍ਰਾਪਤ ਹੋਵੇ ਖੁਦਾ ਦੇ ਦਰਸ਼ਨ ਕਿਵੇਂ ਹੋਣ ਤਾਂ ਗੁਰੂ ਕਲਗੀਧਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਇਹ ਕਾਜੀ ਦੇ ਖੁਦਾ ਨੂੰ ਮਿਲਣਾ ਹੈ ਤਾਂ ਕਹਿੰਦੇ ਵੀ ਜਿਹੜੇ ਐਬ ਗੁਨਾਹ ਨੇ ਨਾ ਐਬ ਗੁਨਾਹਾਂ ਵੱਲੋਂ ਕਹਿੰਦੇ ਤੌਬਾ ਕਰ ਲਵੇ ਸਰੀਰ ਕਰਕੇ
हर समय बंदगी वाले पासे लगा रहे, बंदगी करे ते नाल कहिंदे भी बेनतियां करदा रहे, अरदासां करदा रहे भी महाराज सच्चे पातशाह मैं भुलना हार हाँ, तू बख्शन हार है, बख्श ली। जदों सतगुरां इदां कहा तां काजी जिहड़ा सी उह हस गया, हस पिया ते मखौल जिहा करके कहण लगा, महाराज जे ऐ भी छड देणे है, जदों बंदा ऐ भी छड दवे, गुनाहां तों ही तौबा कर लवे ते फिर बेनतियां करन दी की लोड़ है। सतगुरु महाराज कहिंदे भी लोड़ पैंदी है। कहिंदा महाराज दसो किवें? साहिब कहिंदे भी तू हुण इत्थे बैठा है, तू अपना जिहड़ा मन है इनू टका के भगती करके सानू विखा, तो झूठ तेरा चलना नहीं, क्योंकि असी अंदर वेख लेना तेरा सारा कुछ भी टिकया जां नहीं टिकया। इन्हें काजी ने यतन किया भी मन टका के मैं बंदगी करा, पर मन कित्थे टिकदा है। सगों जदों इनू कह दईए ना भी तेनू टकाउणा, ये होर फिर तेज हो जाता भी आ जा हुण। जदों किसी नू ललकार दईए ना, वह सामना कहिंदा आ जा फिर मैं भी तैयार हाँ, वह फिर कहिंदा महाराज मन नहीं टिकया। साहब कहिंदे इसे करके भावें बंदा ऐब नहीं भी करदा पर बेनतियां फिर भी करदा रहे भी महाराज अपने लड़ लाओ, मन टकाओ, अपनी शरण लाओ। क्योंकि गुरां ने इनू उपदेश भी इन्हां दे धर्म मुताबक ही दिता सी सतगुरां, क्योंकि इस्लाम दे विच ये मर्यादा है भी जिहड़ा गुनाहां तों तौबा कर लवे, जिहड़ा गुनाहां करन वल्लों कहिंदे भी आखे भी अज तो मैं गुनाह छड्डे, उहनूं खुदा फिर माफ़ करके बंदगी की दात दे के अपने नाल मिला लैंदा। ये सवाल होया सी मुहम्मद साहब नूं, रिश्ते विच मुहम्मद साहब जी का सारा लगदा सी, ते उम्मत ने कहा भी मुहम्मद साहब जी दे कोलों, हजूर दे कोलों, हजूर कहिंदे हुंदे सन मुहम्मद साहब नूं, कहिंदे भी हजूर दे कोलों ये पुछ के सानू दसो भी, नाले कहिंदे है भी जिहड़े कर्म हन ये खुदा की मर्जी दे नाल हुंदे ने, भी बंदे दे वस कुछ नहीं है, तां जे कर्म कराउण नूं खुदा की समर्था ही चलती है फिर बंदे नूं उहदी सज़ा क्यों मिलदी है। ते दूसरा ये सवाल सी भी ये दसो कि की साडे कीते हुए जिहड़े ऐब गुनाह हन ये बख्शे जा सकते ने, खुदा का मिलाप हो सकता है। तो मुहम्मद साहब ने जो सवाल किया है, हजूर तुहाडी उम्मत कहिंदी है मेरे राही भी आप दसो भी जो कर्म खुदा करवाउंदा है फिर दोष बंदे नूं क्यों आउंदा, ते जदों ये बंदा गुनाह जिहड़े हन कर बैठा है पहलां, तो जे चाहे कि यह बख्शे जा सकते हैं, खुदा मिल सकता, तो मुहम्मद साहब कहिंदे भी इवें कर भी तू सवाल करन वाला है, तो जिहड़ा सवाली हुंदा है ना उहदी भी मर्यादा हुंदी है, बह के सवाल थोड़ा करीदा। कहिंदे पहलां खलो तो यही सवाल अपना दोहरे दोहरा, सामने खलो गया यही सवाल दोवें दोहराए, तो मुहम्मद साहब कहिंदे भी तैनूं उत्तर दिंदे आ भी इउं कर भी तू एक पैर दे उत्ते खलो, एक अपनी लत जिहड़ी उह तां नूं चक ला। उहने उस तरहां कीता, जदों एक लत चुक ली तां हजूर मुहम्मद साहब कहिण लगे भी तू हुण अपनी दूजी लत वी तां चक ला। कहन लगा मुहम्मद साहिब जी नूं कि हजूर ठीक है भी अपना रिश्ता इहो जिहा ही है भी मखौल करना है, पर यह थोड़ा भी हुण तुसीं सारिआं दे विच ही मखौल करो, दूजी लत मैं किवें चक लां। मुहम्मद साहिब कहिंदे हुण बह जा, बैठ गया। कहिंदे भी तेरे सवाल का जवाब जिहड़ा है वह तैनूं मिल गया है, ते उह कहिंदा जी मैनूं समझ नहीं आई, इहनां किसी नूं समझ नहीं आई, तुसीं समझाओ भी जवाब मिलिआ किवें। मुहम्मद साहब कहिंदे भी तू क्या सी भी जे कर्म बंदा करदा है तां फिर फल इहनूं क्यों भोगना पैंदा। कहिंदे भी खुदा ने जिहड़ा जीव पैदा कीता है कहिंदे भी अद्धी ताकत उहने इहनूं दे दित्ती है, जिवें हुण तू खलोता सी एक पैर चुक लैणा इह तेरे वस दी गल है, पर जदों तैनूं दूजा पैर भी तां चुकण नूं कहा इह तेरे वस दी गल नहीं सी, इह तू चुक नहीं सी सकदा। इस तरह ही जो खुदा है, खुदा ने पैदा तेनों किया है, मालक तेरा उही है, पर कर्म करन दी उन्हें तेनों आजादी दे दिती है, उन्हें सुतंत्रता तेनों दे दिती है भी जेहो जिहा तू हुण कर्म करेगा फल तो फिर उहो जिहा तैं भोगेगा ही। इस करके जिवें आम ही लोग की करते हैं भी घर के जोड़े बजुर्ग हैं ना मुख्तियार बना देंगे अपना जोड़ा कोई पुत्र धी पुत सियाणा होनू मुख्तारी मुख्तियारी दे देंगे सारी भी ये लैण देन हूँ तू ही करना, आड़तियाँ को तू जाना, फसल बीजनी वढ़नी तू ही है,
पर जिहड़ी जमीन है ना वह नाम अपने ही रखते है। अखीर तिकर कहिंदे भी मेरे तो बाद तेरे नाम हो ही जाएगी, वेखदे भी कदे नलायकी ना कर जे ना हो वेच के कदे मैनू धक्का मार के गांह जांदा होवे। वो बाकी जिम्मेवारी भावें दे दिंदे आ पर जमीन बजुर्ग अपने ना रखदा। इस तरह कहिंदे परमेश्वर जिहड़ा है मालक तां उही आ साडी जिंदगी दा, पर कर्म करन दी उहने सानू सुतंत्रता दित्ती है। ते जेहो जिहा कहिंदे भी असीं फिर कर्म करदे आ ਉਹ ਫਿਰ ਉਹਦਾ ਫਲ ਸਾਨੂੰ ਉਹੋ ਜਿਹਾ ਭੋਗਣਾ ਪੈਂਦਾ ਹੈ। ਚੰਗਾ ਕਰੇਗਾ ਚੰਗਾ, ਮਾੜਾ ਕਰੇਗਾ ਮਾੜਾ। ਅਤੇ ਦੂਸਰਾ ਤੇਰਾ ਸਵਾਲ ਸੀ ਵੀ ਗੁਨਾਹ ਮਾਫ਼ ਹੋ ਸਕਦੇ, ਕਹਿੰਦੇ ਹੋ ਸਕਦੇ। ਕਿਵੇਂ? ਕਹਿੰਦੇ ਬੰਦਾ ਇੱਕ ਵਾਰ ਗੁਨਾਹਾਂ ਤੋਂ ਤੋਬਾ ਕਰ ਲਵੇ। ਤੋਬਾ ਕਰਨੀ ਵੀ ਹੇ ਖੁਦਾ ਮੈਂ ਅੱਜ ਤੋਂ ਪਹਿਲਾਂ ਬੜੇ ਗੁਨਾਹ ਕੀਤੇ ਨੇ ਪਰ ਇਸ ਤੋਂ ਬਾਅਦ ਮੈਂ ਗੁਨਾਹ ਨਹੀਂ ਕਰਾਂਗਾ, ਤੂੰ ਮੇਰੇ 'ਤੇ ਰਹਿਮਤ ਫਰਮਾ। ਕਹਿੰਦੇ ਜਦੋਂ ਬੰਦਾ ਇਹ ਅਹਿਦ ਕਰ ਲੈਂਦਾ ਹੈ, ਤੌਬਾ ਕਰ ਲੈਂਦਾ ਵੀ ਅੱਗੇ ਤੋਂ ਗੁਨਾਹ ਨਹੀਂ ਕਰਾਂਗਾ, ਤਾਂ ਵਾਹਿਗੁਰੂ ਨੂੰ ਬੰਦਗੀ ਦੀ ਦਾਤ ਦੇ ਕੇ ਆਪਣੇ ਵਿੱਚ ਮਿਲ ਲੈਂਦਾ ਹੈ। ਸੋ ਇਸ ਪ੍ਰਕਾਰ ਦੇ ਨਾਲ ਤੌਬਾ ਕਰ ਲਵੇ, ਗੁਨਾਹ ਨਾ ਕਰੇ। ਪਿਛਲੇ ਤਾਂ ਮਹਾਰਾਜ ਬਖਸ਼ ਦਿੰਦੇ ਨੇ, ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੈ ਮਾਰਗ ਪਾਵੇ। ਅੱਗੇ ਮਹਾਰਾਜ ਸਿੱਧੇ ਰਾਹ ਪਾ ਦਿੰਦੇ ਨੇ। ਜਾਂ ਕਹਿੰਦੇ ਵੀ ਨੰਦ ਲਾਲ ਜੀ ਨੇ ਜੋ ਗਜ਼ਲਾਂ ਉਚਾਰੀਆਂ ਉਹਦਾ ਬੜਾ ਸੋਹਣਾ ਪੰਜਾਬੀ 'ਚ ਬਣਾਇਆ ਹੈ। ਕਹਿੰਦੇ ਬਾਜਾਂ ਵਾਲੇ ਪਾਸੋਂ ਇੱਕ ਦਿਨ ਪ੍ਰੇਮ ਸੁਰਾਹੀ ਪੀਤੀ, ਪਿਛਲੀ ਉਮਰ ਗੁਨਾਹੀ ਬੀਤੀ, ਹਰ ਕੀ ਭਗਤ ਨਾ ਕੀਤੀ, ਆ ਗਏ ਸਮਝ ਚਲੋ ਨੰਦ ਲਾਲਾ ਪਾਤਸ਼ਾਹ ਜੋ ਬੀਤੀ ਸੋ ਬੀਤੀ। ਕਹਿੰਦੇ ਪਿਛਲੀ ਉਮਰ ਉਹ ਤਾਂ ਗੁਨਾਹਾਂ 'ਚ ਲੰਘ ਗਈ, ਪਰ ਉਹ ਜੋ ਲੰਘ ਗਈ ਕਹਿੰਦੇ ਹੁਣ ਅੱਗੇ ਹੀ ਸਮਝ ਕੇ ਚੱਲ ਵੀ ਜੇ ਪਹਿਲਾਂ ਗਲਤੀ ਹੋ ਗਈ। ਮਾਪੇ ਕਹਿਣਗੇ ਬੱਚਿਆਂ ਨੂੰ ਵੀ ਜੇ ਪਹਿਲਾਂ ਭੁੱਲ ਗਿਆ, ਕਹਿੰਦੇ ਹੁਣ ਸਿਆਣਾ ਬਣ, ਹੁਣ ਤੂੰ ਕੋਈ ਅਕਲ ਕਰ ਲੈ, ਨਾਲੇ ਤੂੰ ਸੁਖੀ ਨਾਲੇ ਅਸੀਂ ਸੁਖੀ। ਇਸ ਤਰ੍ਹਾਂ ਗੁਨਾਹਾਂ ਤੋਂ ਤੌਬਾ ਕਰ ਲਵੇ ਅਤੇ ਖੁਦਾ ਫਿਰ ਬਖਸ਼ ਦਿੰਦਾ ਹੈ। ਅਹਿਦ ਜ਼ਰੂਰ ਕਰੇ ਵੀ ਮੈਂ ਗੁਨਾਹ ਨਹੀਂ ਕਰਾਂਗਾ, ਵਾਹਿਗੁਰੂ ਬੰਦਗੀ ਕਰਾ ਕੇ ਬਖਸ਼ ਲੈਂਦਾ, ਅਰਦਾਸਾਂ ਕਰਦਾ ਰਹੇ। ਸੋ ਇਸ ਤਰ੍ਹਾਂ ਕਲਗੀਧਰ ਪਾਤਸ਼ਾਹ ਨੇ ਉਸ ਕਾਜ਼ੀ ਨੂੰ ਸਮਝਾਇਆ ਵੀ ਗੁਨਾਹਾਂ ਤੋਂ ਤੌਬਾ ਕਰੇ, ਬੰਦਗੀ ਕਰੇ ਅਤੇ ਨਾਲ ਅਰਦਾਸਾਂ ਕਰਦਾ ਰਹੇ, ਫਿਰ ਵਾਹਿਗੁਰੂ ਦਾ ਮਿਲਾਪ ਦਰਸ਼ਨ ਹੋ ਜਾਂਦੇ ਨੇ। ਅਤੇ ਜਿਹੜੇ ਗੁਰਮੁਖ ਹਨ ਉਹਨਾਂ ਦੀ ਗੱਲ ਪਾਤਸ਼ਾਹ ਦੱਸ ਰਹੇ ਨੇ, ਆਪ ਤਿਆਗ ਬੇਨਤੀ ਕਰ ਹੈ, ਆਪਣਾ ਆਪ ਤਿਆਗ ਕੇ ਅਤੇ ਗੁਰਮੁਖ ਜਨ ਬੇਨਤੀਆਂ ਕਰਦੇ ਰਹਿੰਦੇ ਨੇ, ਅਰਦਾਸਾਂ ਕਰਦੇ ਰਹਿੰਦੇ ਨੇ, ਲੇਹੋ ਪ੍ਰਭੂ ਲੜ ਲਾਏ ਵੀ ਹੇ ਪ੍ਰਭੂ ਪਾਤਸ਼ਾਹ ਜੀ ਆਪ ਕਿਰਪਾ ਕਰਕੇ ਸਾਨੂੰ ਆਪਣੇ ਲੜ ਦੇ ਨਾਲ ਆਪਣੀ ਸ਼ਰਨ ਦੇ ਵਿੱਚ ਲਾ ਲਵੋ। ਜੋ ਹਰ ਕੰਤ ਮਿਲਾਇਆ, ਪੰਚਮ ਪਾਤਸ਼ਾਹ ਕਹਿੰਦੇ ਭਾਈ ਜਿਹੜੀਆਂ ਜੀਵ ਇਸਤਰੀਆਂ ਹਰੀ ਕੰਤ ਪਤੀ ਪਰਮੇਸ਼ਰ ਨੇ ਆਪਣੇ ਨਾਲ ਮੇਲ ਲਈਆਂ ਹਨ, ਭਾਵ ਜਿਨ੍ਹਾਂ ਨੂੰ ਆਪਣੇ ਸਰੂਪ ਦੇ ਵਿੱਚ ਅਭੇਦ ਕਰ ਲਿਆ ਹੈ, ਸੇ ਵਿਛੜ ਕਤਹਿ ਨਾ ਜਾਏ। ਉਹ ਵਿਛੜ ਕਰਕੇ ਫਿਰ ਕਤਹਿ ਤੋਂ ਭਾਵ ਕਿਤੇ ਹੋਰ ਨਹੀਂ ਜਾਏ ਜਾਂਦੀਆਂ। ਜਿਵੇਂ ਆਰੀਆ ਸਮਾਜੀ ਇੱਦਾਂ ਪ੍ਰਚਾਰ ਕਰਦੇ, ਕਹਿੰਦੇ ਜਿਹੜਾ ਜੀਵ ਇੱਕ ਰਾਂ ਮਿਲਦਾ ਨਾ ਵਾਹਿਗੁਰੂ ਨਾਲ, ਉਹ 3.5 ਕਰੋੜ ਸਾਲ ਬਾਅਦ ਫਿਰ ਜੁਦੇ ਹੋ ਜਾਂਦਾ, ਉਹਨੂੰ ਜਨਮ ਲੈਣਾ ਪੈਂਦਾ। ਪਰ ਗੁਰਮਤ ਇਹ ਹੈ ਵੀ ਜਿਹੜਾ ਇੱਕ ਵਾਰ ਵਾਹਿਗੁਰੂ ਨਾਲ ਮਿਲ ਗਿਆ ਉਹ ਨਹੀਂ ਜੁਦੇ ਹੁੰਦਾ। ਭਾਵੇਂ ਇੱਕ ਬਾਲਟੀ ਜਾਂ ਗਾਗਰ ਦਾ ਪਾਣੀ ਸਮੁੰਦਰ 'ਚ ਜਾ ਕੇ ਰੋੜ ਦਿਓ, ਫਿਰ ਉਹਨੂੰ ਬਾਹਰ ਕਿਵੇਂ ਕੱਢ ਲਓਗੇ? ਉਹ ਤਾਂ ਮਿਲ ਗਿਆ, ਸਮੁੰਦਰ ਬਣ ਗਿਆ, ਉਹ ਪਾਣੀ ਨਹੀਂ ਬਾਹਰ ਆਏਗਾ। ਹੁਣ ਉਹ ਸਮੁੰਦਰ ਦੇ ਵਿੱਚ ਹੀ ਸਮਾ ਜਾਂਦਾ ਹੈ। ਇਸੇ ਤਰ੍ਹਾਂ ਜਿਨ੍ਹਾਂ ਨੂੰ ਵਾਹਿਗੁਰੂ ਨੇ ਮੇਲ ਲਿਆ, ਭੇਦ ਕਰ ਲਿਆ, ਉਹ ਵਿਛੜ ਕੇ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਕਿਤੇ ਹੋਰ ਨਹੀਂ ਜਾਂਦੇ, ਕਿਸੇ ਜੂਨ ਵਿੱਚ ਨਹੀਂ ਜਾਂਦੇ, ਕਿਉਂਕਿ ਉਹਨਾਂ ਦੇ ਜਿਹੜੇ ਤੱਤ ਹਨ ਤੱਤਾਂ 'ਚ ਮਿਲ ਜਾਂਦੇ ਹਨ। ਜਦੋਂ ਚੜ੍ਹਾਈ ਵੀ ਕਰਦੇ ਨੇ ਸਰੀਰ ਕਰਕੇ, 5 ਤੱਤਾਂ 'ਚ ਮਿਲਦੇ ਨੇ, ਜੀਵਾਤਮਾ ਪਰਮਾਤਮਾ 'ਚ ਮਿਲਦਾ ਹੈ। ਆਮ ਕਰਕੇ ਜਿਹੜੇ ਮਨਮੁੱਖ ਹੁੰਦੇ ਆ, ਤੱਤ ਤਾਂ ਸਾਰਿਆਂ ਦੇ ਤੱਤਾਂ 'ਚ ਲਿਵਲੀਨ ਹੋ ਜਾਂਦੇ ਹਨ। ਜਿਹੜੇ ਸਾਡੇ ਤੱਤ ਨੇ, ਜਿਨ੍ਹਾਂ 5 ਤੱਤਾਂ ਦਾ ਸਰੀਰ ਬਣਿਆ, ਇਹ 5 ਤੱਤ ਤਾਂ ਸਾਰੇ ਹੀ ਜੀਵਾਂ ਦੇ ਤੱਤਾਂ 'ਚ ਲਿਵਲੀਨ ਹੋ ਜਾਂਦੇ ਨੇ। ਆ ਪਿੱਛੇ ਕੋਈ ਗੱਲਾਂ ਕਰੀ ਜਾਂਦਾ ਮਾਈ, ਕਦੇ ਵੀ ਹਟਾਉਂਦੇ ਕਿਉਂ ਨਹੀਂ ਆ? ਉਹ ਤੱਤਾਂ ਦੇ ਵਿੱਚ ਤੱਤ ਤਾਂ ਲੀਨ ਹੀ ਹੋ ਜਾਂਦੇ ਹਨ, ਪਰ ਜਿਹੜਾ ਜੀਵ ਆਤਮਾ ਹੈ ਨਾ, ਉਹ ਮਨਮੁੱਖ ਦਾ ਪਰਮਾਤਮਾ 'ਚ ਲੀਨ ਨਹੀਂ ਹੁੰਦਾ, ਉਹ ਟੇਢੀਆਂ ਜੂਨਾਂ 'ਚ ਚਲਿਆ ਜਾਂਦਾ ਹੈ। ਸੋ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੂੰ ਵਾਹਿਗੁਰੂ ਨੇ ਆਪਣੇ ਨਾਲ ਭੇਦ ਕਰ ਲਿਆ, ਆਪਣੇ ਨਾਲ ਮਿਲ ਲਿਆ, ਉਹ ਵਿਛੜ ਕਰਕੇ ਫੇਰ ਕਿਤੇ ਹੋਰ ਜਾਂਦੇ ਨਹੀਂ, ਜੂਨੀਆਂ ਵਿੱਚ ਨਹੀਂ ਪੈਂਦੇ।
ਜਾਕੋ ਨਹੀਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਵੀ ਪ੍ਰਭੂ ਅਕਾਲ ਪੁਰਖ ਤੋਂ ਬਗੈਰ ਦੂਜਾ ਦੂਸਰਾ ਹੋਰ ਕੋਈ ਵੀ ਨਹੀਂ ਹੈ ਜਿਹੜਾ ਜੀਵ ਦੀ ਰੱਖਿਆ ਕਰ ਸਕੇ, ਜਿਹੜਾ ਜੀਵ ਨੂੰ ਆਨੰਦ ਬਖਸ਼ ਸਕੇ। ਪਰਮੇਸ਼ਰ ਵਰਗਾ ਵਾਹਿਗੁਰੂ ਤੋਂ ਬਗੈਰ ਕੋਈ ਦੂਜਾ ਸਮਰੱਥ ਨਹੀਂ। ਨਾਨਕ ਹਰ ਸਰਣਾਏ, ਮਹਾਰਾਜ ਕਹਿੰਦੇ ਇਸ ਕਰਕੇ ਮੈਂ ਤਾਂ ਉਸ ਹਰੀ ਵਾਹਿਗੁਰੂ ਦੀ ਹੀ ਸਰਣਾਏ ਸਰਣ ਦੇ ਵਿੱਚ ਪੈਂਦਾ ਹਾਂ, ਵਾਹਿਗੁਰੂ ਦੀ ਹੀ ਸ਼ਰਨ ਦੇ ਵਿੱਚ ਆਉਂਦਾ ਹਾਂ। ਇਹ ਮਹਾਰਾਜ ਆਪ ਜੀ ਦੀ ਸ਼ਰਨ ਲਈ ਹੈ, ਤੁਹਾਡੇ ਤੋਂ ਬਿਨਾਂ ਹੋਰ ਦੂਸਰਾ ਕੋਈ ਨਹੀਂ ਹੈ ਮੇਰੇ ਵਾਸਤੇ, ਦੂਜਾ ਹੈ ਵੀ ਕੋਈ ਨਹੀਂ ਸਮਰੱਥ। ਇਹ ਤਾਂ ਅਸੀਂ ਸਾਧ ਸੰਗਤ ਭਰਮ ਦੇ ਵਿੱਚ ਭੁੱਲ ਕਰਕੇ ਅਤੇ ਸਮਝ ਲੈਂਦੇ ਹਾਂ ਵੀ ਪਤਾ ਨਹੀਂ ਵੀ ਹੋਰ ਹੋਰ ਪਾਸੇ ਕਿਤੇ ਸਾਨੂੰ ਸੁੱਖ ਮਿਲ ਜਾਊਗਾ। ਲੋਕ ਸਾਡੇ ਐਸੇ ਨੇ ਵੀ ਸਮਾਜ ਹਰ ਗੱਲੋਂ ਤਾਂ ਤਰੱਕੀ ਕਰ ਗਿਆ, ਚਲਾਕ ਹੋ ਗਏ ਹਰ ਗੱਲਾਂ ਦੇ ਵਿੱਚ, ਪਰ ਜਦੋਂ ਵੀ ਕਿਤੇ ਕੋਈ ਪਖੰਡੀ ਕਿਸੇ ਨੂੰ ਆਪਣੇ ਪਖੰਡ ਜਾਲ 'ਚ ਫਸਾਉਂਦਾ ਏ, ਚੰਗੇ ਭਲੇ ਅਖਵਾਉਣ ਵਾਲੇ ਵੀ ਉੱਥੇ ਫਿਰ ਅੱਗੇ ਜਾ ਕੇ ਭੇਡਾਂ ਬੱਕਰੀਆਂ ਬਣ ਜਾਂਦੇ ਆ। ਉਹ ਆਪਣਾ ਡੇਰਾ ਜਿਹਾ, ਉਹ ਆਪਣਾ ਢੁੱਚਰ ਜਿਹਾ ਝੂਠ ਛਲ ਫਰੇਬ ਚਲਾਉਂਦੇ ਨੇ, ਲੋਕ ਉਹਦੇ ਵਿੱਚ ਫਸ ਜਾਂਦੇ ਆ। ਕੋਈ ਥੋੜ੍ਹਾ ਜਿਹਾ ਆ ਕੇ ਆਖਦੇ ਨਾ ਕਿੰਨੀ ਇਹਨਾਂ ਲੋਕਾਂ ਨੂੰ ਲੁੱਟਿਆ, ਪਰ ਜੇ ਕੋਈ ਆ ਕੇ ਆਖੇ ਵੀ ਤੁਹਾਡੇ ਪੈਸੇ ਡਬਲ ਕਰ ਦਿਉ, ਅੱਜ ਵੀ ਲੋਕ ਉੱਥੇ ਜਾ ਕਰਕੇ ਫਸ ਜਾਂਦੇ ਆ। ਇਹ ਵੀ ਪੁਰਾਣੀਆਂ ਗੱਲਾਂ ਹੋ ਗਈਆਂ, ਹੁਣ ਵੀ ਕੱਲ੍ਹ ਨੂੰ ਕੋਈ ਆ ਕੇ ਆਖੇ ਵੀ ਤੁਹਾਨੂੰ ਇੰਨਾ ਲਾਭ ਹੋ ਜਾਊਗਾ। ਲਾਲਚ ਤਾਂ ਜੀਵ ਨੂੰ ਜਦੋਂ ਮਰਜ਼ੀ ਦੇ ਲਓ, ਤਾਂ ਇਹ ਬਸ ਢੰਗ ਹੀ ਥੋੜ੍ਹਾ ਜਿਹਾ ਬਦਲਦੇ ਆ। ਕਦੀ ਉਹ ਕੋਈ ਪਖੰਡੀ ਸਾਧੂ ਦੇ ਰੂਪ 'ਚ ਆ ਜਾਂਦੇ ਆ, ਕਦੀ ਕੋਈ ਉਹ ਸਿਆਣਾ ਜਿਹਾ ਬਣ ਕੇ ਆ ਜਾਂਦਾ ਹੈ, ਕਦੀ ਕੋਈ ਉਹ ਪੁੱਛਣਾ ਦੇਣ ਵਾਲਾ, ਕਦੀ ਕੋਈ ਜੋਗੀ, ਅਤੇ ਕਦੀ ਕੋਈ ਬਿਜ਼ਨਸਮੈਨ ਬਣ ਕੇ ਆ ਜਾਂਦਾ, ਟਾਈ ਲਾ ਕੇ ਕੋਟ ਪਾ ਕੇ। ਕਹਿੰਦੇ ਵੀ ਇਹ ਤਾਂ ਬਿਜ਼ਨਸ ਹੈ, ਅੱਗੇ ਤੋਂ ਅੱਗੇ ਦੱਸੋਗੇ ਤੁਹਾਨੂੰ ਇੰਨਾ ਲਾਭ ਹੋਵੇਗਾ। ਉਹ ਠੱਗਦੇ ਰਹਿੰਦੇ ਨੇ ਲੋਕ, ਫਿਰ ਵੀ ਉਹਨਾਂ 'ਚ ਫਸਦੇ ਆ, ਫਿਰ ਦੁਖੀ ਹੁੰਦੇ ਆ। ਮਹਾਰਾਜ ਸਾਹਿਬ ਕਹਿੰਦੇ ਭਲਿਆ ਐਵੇਂ ਨਾ ਕਿਤੇ ਇੱਧਰ ਉੱਧਰ ਜਾਇਆ ਕਰ, ਕਿਉਂਕਿ ਜਿੰਨਾ ਫਿਰ ਤੂੰ ਮਾਲਕ ਤੋਂ ਤੂੰ ਟੇਢਾ ਹੁੰਦਾ ਹੈ ਨਾ, ਉਨਾ ਹੀ ਦੂਰ ਜਾਣਾ। ਜਿਵੇਂ ਆਪਾਂ ਜਾਣਾ ਹੋਵੇ ਅੰਮ੍ਰਿਤਸਰ ਸਾਹਿਬ, ਉੱਧਰ ਨੂੰ ਪਿੱਠ ਕਰਕੇ ਅਤੇ ਦੂਜੇ ਪਾਸੇ ਨੂੰ ਤੁਰੇ ਜਾਈਏ, ਜਿੰਨੇ ਕਦਮ ਤੁਰਾਂਗੇ ਉਨੇ ਹੀ ਦੂਰ ਹੋ ਗਏ ਨਾ। ਇਸੇ ਤਰ੍ਹਾਂ ਜਿੰਨਾ ਹੀ ਮਾਲਕ ਤੋਂ ਬੇਮੁੱਖ ਹੋ ਕੇ ਕਰਮ ਕਰਦੇ ਹਾਂ, ਉਨਾ ਹੀ ਪਰਮੇਸ਼ੁਰ ਤੋਂ ਅਸੀਂ ਦੂਰ ਹੁੰਦੇ ਜਾਂਦੇ ਹਾਂ, ਜੁਦੇ ਹੁੰਦੇ ਜਾ ਰਹੇ ਹਾਂ ਵਾਹਿਗੁਰੂ ਦੇ ਨਾਲੋਂ। ਅਤੇ ਜਿੰਨਾ ਹੀ ਜੁਦਾ ਹੁੰਦੇ ਹਾਂ, ਜਿੰਨਾ ਹੀ ਦੂਰ ਹੁੰਦੇ ਜਾ ਰਹੇ ਹਾਂ, ਉਨਾ ਹੀ ਫਿਰ ਕਹਿੰਦੇ ਵੀ ਦੁੱਖ ਵੱਧਦਾ ਜਾਂਦਾ ਹੈ। ਫਿਰ ਜਨਮਾਂ ਜਨਮਾਂਤਰਾਂ ਦਾ ਤਾਂਹੀਓ ਤਾਂ ਗੇੜਾ ਕਿਹਾ ਨਾ ਬਾਬਾ ਫਰੀਦ, ਬਾਬਾ ਰਵਿਦਾਸ ਭਗਤ ਜੀ ਕਹਿੰਦੇ ਨੇ ਬਹੁਤ ਜਨਮ ਵਿਛੜੇ ਛੇ ਮਾਧੋ, ਬਹੁਤ ਤੋਂ ਭਾਵ ਕਿ ਕਈ ਜਨਮ, ਅਨੇਕਾਂ ਹੀ ਜਨਮ ਵਿਛੜਿਆਂ ਨੂੰ ਹੋ ਗਏ ਨੇ। ਕਿਉਂ? ਆਪਾਂ ਸਹੀਜੇ ਕਰਕੇ ਪਿੱਠ ਕੀਤੀ ਹੈ, ਮਾਲਕ ਤੋਂ ਦੂਰ ਤੁਰੇ ਜਾ ਰਹੇ ਹਾਂ। ਅਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ ਵੀ ਸਾਨੂੰ ਤਾਂ ਨਹੀਂ ਵਾਹਿਗੁਰੂ ਤੋਂ ਬਿਨਾਂ ਕੋਈ ਦੂਜਾ ਦਿਖਦਾ, ਵਾਹਿਗੁਰੂ ਦਾ ਆਸਰਾ ਤੱਕਿਆ ਹੈ, ਬੇਨਤੀ ਹੈ, ਹੇ ਹਰੀ ਪਾਤਸ਼ਾਹ ਤੇਰੀ ਸਰਣੇ ਆਏ ਹਾਂ, ਕਿਰਪਾ ਕਰਕੇ ਆਪਣੀ ਸਰਣ ਵਿੱਚ ਰੱਖ ਲੈ, ਆਪਣੇ ਲੜ ਲਾ ਲੈ, ਆਪਣੇ ਨਾਮ ਨਾਲ ਜੋੜ ਲੈ। ਅੱਸੂ ਸੁਖੀ ਵਸੰਦੀਆ, ਅੱਸੂ ਮਹੀਨੇ ਦੁਆਰਾ ਮਹਾਰਾਜ ਕਹਿੰਦੇ ਵੀ ਉਹ ਜੀਵ ਰੂਪ ਇਸਤਰੀਆਂ ਸੁਖ ਦੇ ਸਹਿਦ ਵਸਦੀਆਂ ਹਨ, ਜਾਂ ਮਨੁੱਖਾ ਜਨਮ ਹੈ, ਅੱਸੂ ਦਾ ਮਹੀਨਾ, ਇਸ ਮਨੁੱਖਾ ਜਨਮ ਦੇ ਵਿੱਚ ਉਹ ਪੁਰਖ ਸੁਖੀ ਹਨ, ਉਹਨਾਂ ਨੂੰ ਅਸਲ ਦੇ ਵਿੱਚ ਅਵਿਨਾਸ਼ੀ ਸੁੱਖ ਮਿਲਿਆ ਹੈ, ਸਦਾ ਹੀ ਸੁੱਖ ਮਾਣਦੇ ਹਨ। ਜਿਨ੍ਹਾਂ ਮਾਇਆ ਹਰ ਰਾਏ, ਕੌਣ ਸੁਖੀ ਨੇ ਕਹਿੰਦੇ ਜਿਨ੍ਹਾਂ ਦੇ ਉੱਤੇ ਮਾਇਆ ਹਰ ਰਾਏ, ਜੋ ਹਰੀ ਰਾਏ, ਰਾਏ ਦਾ ਅਰਥ ਪ੍ਰਕਾਸ਼ ਵੀ ਹੈ ਅਤੇ ਰਾਏ ਦਾ ਭਾਵ ਰਾਜਾ ਵੀ ਹੈ, ਵੀ ਜਿਨ੍ਹਾਂ ਦੇ ਉੱਤੇ ਹਰੀ ਵਾਹਿਗੁਰੂ ਜੋ ਰਾਜਾ ਰੂਪ ਹੈ, ਜੋ ਪ੍ਰਕਾਸ਼ ਰੂਪ ਹੈ, ਉਸ ਮਾਲਕ ਦੀ ਮਾਇਆ ਹੋ ਗਈ ਨਾ। ਮਾਇਆ ਨਾਮ ਹੈ ਕਿਰਪਾ ਦਾ, ਮਾਇਆ ਨਾਮ ਹੈ ਰਹਿਮਤ ਦਾ, ਦਇਆ ਦ੍ਰਿਸ਼ਟੀ ਦਾ, ਤਰਸ ਕਰ ਲੈਣਾ। ਜਿਨ੍ਹਾਂ ਦੇ ਉੱਤੇ ਮਹਾਰਾਜ ਸਾਹਿਬ ਨੇ ਤਰਸ ਖਾ ਲਿਆ, ਜਿਨ੍ਹਾਂ ਦੇ ਉੱਤੇ ਵਾਹਿਗੁਰੂ ਪਰਮੇਸ਼ਰ ਨੇ ਕਿਰਪਾ ਕਰ ਦਿੱਤੀ ਹੈ, ਪੰਚਮ ਪਾਤਸ਼ਾਹ ਕਹਿੰਦੇ ਵੀ ਅੱਸੂ ਮਹੀਨੇ ਦੇ ਵਿੱਚ ਮਨੁੱਖਾ ਜਨਮ ਅੰਦਰ ਉਹ ਰੂਹਾਂ ਸੁੱਖ ਦੇ ਨਾਲ ਵਸਦੀਆਂ ਨੇ, ਅਤੇ ਹਰੀ ਮਾਇਆ ਕਿਨ੍ਹਾਂ ਦੇ ਕਰਦਾ ਹੈ, ਵਾਹਿਗੁਰੂ ਖੁਸ਼ ਕਿਨ੍ਹਾਂ ਦੇ ਹੁੰਦਾ ਏ, ਵਾਹਿਗੁਰੂ ਦੀ ਕਿਰਪਾ ਉਹਨਾਂ ਦੇ ਹੁੰਦੀ ਹੈ ਜਿਹੜੇ ਸੰਗਤ ਨਾਲ ਮਿਲ ਕੇ ਕਹਿੰਦੇ ਨੇ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਰੱਬ ਜੀ ਦੀ ਮਿਹਰ ਹੋ ਜਾਂਦੀ ਹੈ ਉਹ ਮਨੁੱਖਾ ਜਨਮ ਦੇ ਵਿੱਚ ਸਦਾ ਹੀ ਸੁੱਖ ਆਨੰਦ ਦੇ ਨਾਲ ਰਹਿੰਦੇ ਹਨ। ਸਤਿਗੁਰੂ ਸਾਹਿਬ ਜੀ ਦੀ ਪਵਿੱਤਰ ਗੁਰਬਾਣੀ ਦੇ ਵਿਚਾਰ ਕਰਦੇ ਹਾਂ, ਅਨੇਕਾਂ ਭੁੱਲਾਂ ਗਲਤੀਆਂ ਹੋਈਆਂ, ਮਹਾਰਾਜ ਦੇ ਸੰਗਤ ਬਖਸ਼ਣ ਹਾਰ ਹੈ। ਅਖੀਰਲੀਆਂ ਪੰਕਤੀਆਂ ਅਸੂ ਸੁਖੀ ਵਸੰਦਿਆ ਜਿੰਨਾ ਮਯਾ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ।